ਦੱਸੀ ਨਾ ਕਿ ਇਹਨੂੰ ਵੀ ਅਸੀਂ ਸਾਡੇ ਕੋਲ ਭਰਿਆ ਗਈ। ਕਹਿੰਦਾ ਨਹੀਂ ਯਾਰ ਕੀ ਪਰਵਾਹ ਨਹੀਂ। ਹੋਟਲ ਤੇ ਆ ਕੇ ਤੇ ਮੁਸਲਮਾਨਾਂ ਦਾ ਹੋਟਲ ਸੀ ਤੇ ਉਹ ਇਹ ਜਿਹੜੀਆਂ ਸੀਡੀਆਂ ਨਾ ਬਦਮਾਸ਼ਾਂ ਨੂੰ ਹੋਟਲਾਂ ਦਾ ਸਹੀ ਗੱਲ ਹੈ, ਉਸ ਟਾਈਮ ਦੀ ਗੱਲ ਹੈ, ਹੋਟਲਾਂ ਦੀ ਸਹੀ ਗੱਲ ਹੈ। ਇਹ ਹੋਟਲ ਆਪ ਨਹੀਂ ਦਿੰਦਾ, ਹਾਂ ਹੋਟਲਾਂ ਦੇ ਮੁੰਡੇ ਆ ਰੱਖੇ ਵੇੜੇ ਕਾਰੀਗਰ ਉਹ ਦਿੰਦੇ ਹੈ। ਉਹਨੇ ਕੀ ਕਰਿਆ, ਅਸੀਂ ਬੈਟਰੀ ਲੈ ਲਈ ਦਿਨ ਜਦ ਛੱਪਣ ਲੱਗਿਆ ਬੈਟਰੀ ਲਈ। ਉਹ ਮੁੰਡਾ ਹੌਲੀ ਕਿਸੇ ਨੇ ਕਹਿੰਦਾ ਚਾਹ ਫੜਾ ਕੇ ਸਾਨੂੰ, ਕਹਿੰਦਾ ਯਾਰ ਭਰਿਆ ਕੀ ਆ ਤੁਹਾਡਾ? ਉਹ ਭੱਜ ਕੇ ਮੂੰਹ ਚੋਂ ਨਿਕਲੇ ਕਹਿੰਦਾ ਖੰਡ ਭਰੀ ਹੈ ਚੀਨੀ। ਸੌ ਗਿਆ ਉਹਨੂੰ ਸਮਝਦੇ ਨਹੀਂ ਚੀਨੀ ਭਰੀ। ਇਹਨੇ ਆਖਿਆ ਵੀ ਭਰਾ ਤੁਸੀਂ ਮਾਰਾ ਮੱਤ ਦੇ ਹੱਥ ਵੀ ਆਹ ਕਰਤਾ ਓਏ। ਮੈਂ ਕਿਹਾ ਚੁੱਪ ਕਰ ਯਾਰ ਚਾਹ ਪੀ ਕੇ ਤੁਰ। ਉਹੀ ਗੱਲ ਅਸੀਂ ਸ਼ਹਿਰ ਪਾਲਮਪੁਰ ਟੱਪੇ ਇੱਧਰ ਡੀਸਾ ਨੂੰ, ਇੱਧਰ ਡੀਸਾ ਪੈਂਦੀ ਹੈ ਉੜੀਸਾ ਵਾਲੀ ਸਾਈਡ ਕਹਿੰਦਾ ਸੀ। ਉੜੀਸਾ ਹੋ ਰਿਹਾ, ਡੀਸਾ ਹੋ ਰਿਹਾ। ਡੀਸਾ ਗੁਜਰਾਤ ਚ ਹੈਗਾ, ਸ਼ਹਿਰ ਛੋਟਾ ਜਿਹਾ। ਠੀਕ ਹੈ ਜੀ। ਪਾਲਮਪੁਰ ਤੋਂ ਡੀਸਾ ਕਾਂਡਲਾ ਰੋਡ ਤੇ। ਠੀਕ।